ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਜਿਹੜੀ ਦਿੱਕਤ ਸੀ 4 ਲੀਟਰ ਦੀ ਟੈਂਕੀ 4 ਤੋਂ 5 ਘੰਟਿਆਂ ਦੇ ਵਿੱਚ ਖਾਲੀ ਹੋ ਰਹੀ ਸੀ। ਕਸਟਮਰ ਨੇ ਕੀਤਾ ਸਾਡੇ ਨਾਲ ਕੰਟੈਕਟ, ਫਿਰ ਅਸੀਂ ਇਹਦੀ ਲੋਕੇਸ਼ਨ ਫਾਈਂਡ ਕਰਕੇ ਇਹਨਾਂ ਨੂੰ ਦਿਖਾਇਆ। ਦੇਖੋ ਕਿੰਨੀ ਜ਼ਿਆਦਾ ਲੀਕੇਜ ਸੀ। ਅਗਰ ਤੁਹਾਨੂੰ ਵੀ ਇੱਦਾਂ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਸ ਨੂੰ ਲੋੜ ਹੈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ। ਕਰਦੇ ਓਕੇ